ਸਾਂਝਾ ਟੀਵੀ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਨਕੋਦਰ ਦੀਆਂ ਦਿਖਾਈਆਂ ਜਾ ਰਹੀਆਂ। ਜੇਕਰ ਗੱਲ ਕਰੀਏ ਤਾਂ ਕੋਲਡ੍ਰਿਫ ਜਿਹੜੀ ਖੰਘ ਦੀ ਦਵਾਈ ਹੈਗੀ ਉਸ ਦੇ ਨਾਲ ਜਿਹੜਾ ਹੈਗਾ ਤਾਮਿਲਨਾਡੂ ਦੇ ਵਿੱਚ ਜਿਹੜਾ ਹੈਗਾ ਕਈ ਬੱਚਿਆਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਜਿਹੜਾ ਹੈਗਾ ਪੰਜਾਬ ਦੇ ਜਿਹੜੇ ਮੰਤਰੀ ਨੇ ਸਿਹਤ ਮੰਤਰੀ ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕੋਲਡ੍ਰਿਫ ਜਿਹੜੀ ਦਵਾਈ ਹੈਗੀ ਆ ਸਿਰਪ ਹੈਗੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਅੱਜ ਅਸੀਂ ਮੈਡੀਕਲ ਦੀਆਂ ਦੁਕਾਨਾਂ ਤੇ ਗਰਾਊਂਡ ਜ਼ੀਰੋ ਤੇ ਪਹੁੰਚੇ ਆ ਕਿ ਇਹਨਾਂ ਕੋ ਕੋਲਡ੍ਰਿਫ ਦੀ ਦਵਾਈ ਜਿਹੜੀ ਹੈਗੀ ਆ ਸਿਰਪ ਹੈਗੀ ਆ ਉਹ ਹੈਗੀ ਆ ਜਾਂ ਨਹੀਂ ਹੈਗੀ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਇੱਕ ਵਾਰੀ ਜਿਹੜਾ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਦੁਕਾਨ ਦੇ ਵਿੱਚ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਇਹ ਜਿਹੜੀ ਕੋਲਡ੍ਰਿਫ ਦਵਾਈ ਜਿਹੜੀ ਬੰਦ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ ਇਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਕੀ ਨਾਮ ਜੀ? ਹਾਂਜੀ ਨਮਸਕਾਰ ਜੀ, ਕਮਲ ਕੁਮਾਰ ਜੀ। ਕਮਲ ਕੁਮਾਰ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਕੋਲਡ੍ਰਿਫ ਦੀ ਦਵਾਈ ਜਿਹੜੀ ਸੀਗੀ ਖੰਘ ਦੀ ਉਸ ਨੂੰ ਬੰਦ ਕੀਤਾ ਗਿਆ ਵਾ, ਕੀ ਤੁਹਾਡੇ ਕੋਲ ਇਹ ਦਵਾਈ ਪਹਿਲਾਂ ਵਿਕਦੀ ਸੀ? ਨਹੀਂ ਸਰ, ਇਸ ਏਰੀਆ 'ਚ ਕਦੀ ਕੋਲਡ ਡਰਿੰਕ ਸਿਰਪ ਅਸੀਂ ਨਹੀਂ ਵੇਚਿਆ, ਨਾ ਕਦੀ ਮੰਗਾਇਆ ਅੱਜ ਤੱਕ। ਪਰ ਮੈਂ ਅਖਬਾਰ 'ਚ ਸੁਣਿਆ ਸੀ, ਉਸ ਤੋਂ ਕਾਫੀ ਪ੍ਰੋਬਲਮ ਬੱਚਿਆਂ ਨੂੰ, ਕਈਆਂ ਨੂੰ ਸਾਲਟ ਉਹ ਰਿਐਕਸ਼ਨ ਕਰ ਗਿਆ ਤੇ ਬੱਚੇ ਦੀ ਡੈਥ ਹੋਈ ਆ। ਜੇ ਆਪਣੇ ਏਰੀਆ ਪੰਜਾਬ 'ਚ ਕਿੱਥੇ ਵੀ ਜੇ ਸਰਕਾਰ ਨੇ ਚੰਗਾ ਉਪਰਾਲਾ ਕੀਤਾ ਆ, ਜੇ ਕਿਸੇ ਹੈ ਕਿਸੇ ਕੋ ਵਿਟਾਮਿਨ ਪੀਰਾ ਕੋ ਤੇ ਉਹ ਵਾਪਸ ਕਰਕੇ ਸਟਾਕ ਗਾਹ ਨਾ ਸੇਲ ਕਰਨ। ਇਹ ਜਿਹੜੀ ਸਿਰਪ ਹੈਗੀ ਆ ਇਹਦੇ ਵਿੱਚ ਕਿਹੜਾ ਸਾਲਟ ਪਾਇਆ ਜਾਂਦਾ ਸੀਗਾ ਜਿਹਦੇ ਕਰਕੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ, ਕੁਝ ਪਤਾ? ਸਰ ਇਸ ਸਾਲਟ ਇਹਦੇ ਬਾਰੇ ਸਾਲਟ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਮੈਂ ਕਿਉਂਕਿ ਦੇਖਿਆ ਨਹੀਂ ਕਿਹੜਾ ਸਾਲਟ ਹੈਗਾ ਇਸ ਵਿੱਚ। ਬਾਕੀ ਇਸ ਬਾਰੇ ਮੈਨੂੰ ਪੂਰਾ ਪਤਾ ਨਹੀਂ। ਇਹਦੇ ਨਾਲ ਦੇ ਸਾਲਟ ਦੇ ਵਿੱਚ ਹੋਰ ਕੋਈ ਵੀ ਦਵਾਈ ਵਗੈਰਾ ਹੈਗੀ ਆ ਜਿਹਦੇ ਨਾਲ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੋ ਸਕਦਾ? ਨਹੀਂ, ਇਹ 'ਚ ਮੈਨੂੰ ਸਾਲਟ ਹੀ ਨਹੀਂ ਪਤਾ ਕਿਹੜਾ ਪਾਇਆ ਗਿਆ ਵਾ। ਸਾਲਟ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੋਊਗੀ, ਹੋ ਸਕਦਾ ਕੋਈ ਸਾਲਟ ਦੀ ਡੋਜ਼ ਘੱਟ ਵੱਧ ਹੋ ਗਈ ਜਾਂ ਕੋਈ ਹੋਰ ਕੋਈ ਮੇਕਿੰਗ ਵੇਲੇ ਕੋਈ ਪ੍ਰੋਬਲਮ ਆ ਗਈ, ਸ਼ਾਇਦ ਇਹ ਵੀ ਹੋ ਸਕਦਾ ਵਾ। ਜੇ ਖਾਂਸੀ ਦੀ ਗੱਲ ਕਰੀਏ, ਖਾਂਸੀ ਦੀ ਦਵਾਈ ਨੂੰ ਲੈ ਕੇ ਪਹਿਲਾਂ ਵੀ ਕਈ ਦਵਾਈਆਂ ਬੰਦ ਕੀਤੀਆਂ ਗਈਆਂ, ਕੀ ਕਾਰਨ ਲੱਗਦਾ ਕਿ ਖਾਂਸੀ ਦੀ ਦਵਾਈ ਦੇ ਵਿੱਚ ਹੀ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈਗੀ ਆ? ਨਹੀਂ, ਖਾਂਸੀ ਦਵਾਈ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਇਸ ਤਰ੍ਹਾਂ ਹੁੰਦਾ ਆ, ਉਹ 'ਚ ਇੱਕ ਮਾਤਰਾ ਚ ਅਲਕੋਹਲ ਮਾਤਰਾ ਕਈਆਂ 'ਚ ਪਾਈ ਗਈ ਹੁੰਦੀ ਆ। ਉਹ ਜਿਹੜੇ ਥੋੜੇ ਨਸ਼ੇੜੀ ਟਾਈਪ ਦੇ ਬੰਦੇ ਆ ਉਹ ਸ਼ੀਸ਼ੀ ਪੂਰੀ ਪੀ ਜਾਂਦੇ, ਇਸ ਕਰਕੇ ਕਈ ਤਰ੍ਹਾਂ ਦੀਆਂ ਦਵਾਈਆਂ ਗਵਰਨਮੈਂਟ ਨੂੰ ਬੈਨ ਕਰਨੀਆਂ ਪੈਂਦੀਆਂ ਵੀ ਨਸ਼ਾ ਤੋਂ ਬਚਾ ਰਵੇ। ਪਹਿਲਾਂ ਕਿਹੜੀ ਦਵਾਈ ਬੰਦ ਕੀਤੀ ਗਈ, ਕੁਝ ਪਤਾ? ਹਾਂਜੀ, ਪਹਿਲੇ ਕੋਡੀਨ ਵਾਲੇ ਸਿਰਫ ਕੋਰਕਸ ਵਗੈਰਾ ਆਉਂਦੇ ਹੁੰਦੇ ਸੀ ਕਾਫੀ ਪਹਿਲੇ, ਉਹ ਗਵਰਨਮੈਂਟ ਨੇ ਬੈਨ ਕਰ ਦਿੱਤੇ ਸੀ, ਉਹਨਾਂ ਦੇ ਫਾਰਮੂਲੇ ਚੇਂਜ ਕਰ ਦਿੱਤੇ ਗਏ ਪੰਜਾਬ 'ਚ ਖਾਸ ਕਰ। ਮੈਂ ਕਿਹਾ ਪੰਜਾਬ ਤੋਂ ਬਾਹਰ ਸੁਣਿਆ ਵੀ ਹਲੇ ਮਿਲਦੇ ਆ, ਕਿਉਂਕਿ ਪੰਜਾਬ ਤੋਂ ਬਾਹਰ ਨਸ਼ਾ, ਆਪਣੇ ਪੰਜਾਬ ਥੋੜਾ ਨਸ਼ਾ ਜ਼ਿਆਦਾ ਚਿਰ ਤੋਂ ਤੁਰਿਆ ਆ ਰਿਹਾ। ਕੋਲਡ੍ਰਿਫ ਨੂੰ ਲੈ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਸ ਨੂੰ ਜਿਹੜਾ ਬੈਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਆ? ਹਾਂਜੀ, ਜੇ ਗਵਰਨਮੈਂਟ ਨੂੰ ਕੁਝ ਚੀਜ਼ ਨਜ਼ਰ ਆਈ ਹੈ ਤੇ ਵਧੀਆ ਚੰਗਾ ਕੀਤਾ ਉਹਨਾਂ ਨੇ, ਇਮੀਡੀਏਟਲੀ ਐਕਸ਼ਨ ਲਿਆ ਵਾ, ਤਾਂ ਉਹਨੂੰ ਫਟਾਫਟ ਸਟਾਕ ਸਾਰੇ ਦੁਕਾਨਦਾਰ ਵਾਪਸ ਕੰਪਨੀ ਨੂੰ ਭੇਜਣ ਤਾਂ ਕਿ ਕਿਸੇ ਨੂੰ ਕੋਈ ਹੋਰ ਜਾਨੀ ਮਾਲੀ ਨੁਕਸਾਨ ਨਾ ਹੋਵੇ। ਇਹ ਸਨ ਦੁਕਾਨ ਦੇ ਮਾਲਕ, ਮੈਡੀਕਲ ਦੀ ਦੁਕਾਨ ਤੇ ਖੜੇ ਸੀਗੇ, ਜਿੱਥੇ ਕਿ ਗਰਾਊਂਡ ਜ਼ੀਰੋ ਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਸੀ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਇੱਕ ਮੈਡੀਕਲ ਜਿਹੜੀ ਦਵਾਈ ਹੈਗੀ ਆ ਕੋਲਡ੍ਰਿਫ, ਜਿਸ ਨੂੰ ਖੰਘ ਦੇ ਵਾਸਤੇ ਵਰਤਿਆ ਜਾਂਦਾ ਸੀਗਾ, ਬੱਚਿਆਂ ਨੂੰ ਜਿਹੜੀ ਹੈਗੀ ਆ ਉਹ ਦਵਾਈ ਜਿਹੜੀ ਪਿਲਾਈ ਜਾਂਦੀ ਸੀਗੀ, ਜਿਸ ਦੇ ਨਾਲ ਤਾਮਿਲਨਾਡੂ ਦੇ ਵਿੱਚ ਜਿਹੜਾ ਹੈਗਾ ਕਈ ਬੱਚਿਆਂ ਦੀਆਂ ਮੌਤਾਂ ਹੋ ਗਈਆਂ। ਜਿਸ ਤੋਂ ਬਾਅਦ ਅੱਜ ਸਾਡੀ ਟੀਮ ਜਿਹੜੀ ਹੈਗੀ ਆ ਮੈਡੀਕਲ ਦੀਆਂ ਦੁਕਾਨਾਂ ਤੇ ਪਹੁੰਚੀ ਆ। ਕੋਲਡ੍ਰਿਫ ਦੀ ਜਿਹੜੀ ਸਿਰਪ ਹੈਗੀ ਆ ਉਹ ਇੱਥੇ ਨਕੋਦਰ ਦੇ ਵਿੱਚ ਵਿਕ ਰਹੀ ਆ ਜਾਂ ਨਹੀਂ, ਤੇ ਇਸ ਬਾਰੇ ਜਿਹੜਾ ਇਹਨਾਂ ਦੁਕਾਨਦਾਰਾਂ ਦਾ ਕੀ ਕਹਿਣਾ ਹੈ। ਕੈਮਰਾ ਪਰਸਨ ਨਾਲ ਪਨੀਤ ਅਰੋੜਾ,